ਆਪਾਂ ਨਵੀਂ ਵੀਡੀਓ ਬਣਾਈ ਹੈ ਜੀ। ਆਪਾਂ ਜਿਹੜਾ ਕੰਪਿਊਟਰ ਦੇ ਫੈਨ ਹੁੰਦੇ ਉਹਦੇ ਉੱਤੇ, ਹੋਰ ਸੁਣਾਓ ਕੀ ਹਾਲ ਚਾਲ ਹੈ ਤੁਹਾਡਾ। ਅਤੇ ਆਪਾਂ ਗੱਲ ਕਰਨੀ ਹੈ ਜੀ, ਜੇ ਤੁਹਾਡੇ ਫੈਨ ਰਿਪੇਅਰ ਕਿਵੇਂ ਕਰਨਾ ਤੁਸੀਂ, ਹੈ ਨਾ। ਜੇ ਮੰਨ ਲਓ ਤੁਹਾਡਾ ਇੱਕ ਫੈਨ ਤੁਹਾਡੇ ਕੋਲ, ਮੋਟਰ ਉਹਦੀ ਖਰਾਬ ਆ ਅਤੇ ਦੂਜੇ ਦੇ ਫਾਰ ਵਗੈਰਾ ਸਹੀ ਆ, ਤਾਂ ਇੱਕ ਪੱਖੇ ਦੀ ਤੁਸੀਂ ਮੋਟਰ ਯੂਜ਼ ਕਰ ਸਕਦੇ ਹੋ, ਦੂਜੇ ਦੇ ਫਾਰ ਯੂਜ਼ ਕਰ ਸਕਦੇ ਹਾਂ। ਜਿਵੇਂ ਮੇਰੇ ਕੋਲ ਆਹ ਫੈਨ ਸੀਗਾ, ਇੱਕ ਬਹੁਤ ਵਧੀਆ ਫੈਨ ਆ ਇਹ, ਅਤੇ ਇਹਦਾ ਮੈਂ ਤੁਹਾਨੂੰ ਦਿਖਾਉਂਦਾ ਕਿੰਨਾ ਇਹ 0.66 ਅੰਪੇਅਰ ਦਾ ਵਾ, 12 ਵੋਲਟ, 0.60 0.66 ਅੰਪੇਅਰ। ਇਹ ਬਹੁਤ ਵਧੀਆ ਫੈਨ ਆ ਜੀ। ਇਹਦੇ ਵਿੱਚ ਨਾ ਮੈਂ ਜਦੋਂ ਇਹਦੇ ਫਾਰ ਆਹ ਫਾਰ ਲੱਗੇ ਹੋਏ ਸੀ ਪਹਿਲਾਂ ਇਹਦੇ ਉੱਤੇ, ਆਹ ਪ੍ਰੋਪੈਲਰ ਸੀਗਾ ਇਹਦਾ ਆਹ ਵਾਲਾ। ਇਹ ਬਹੁਤ ਹਾਈ ਸਪੀਡ ਫੈਨ ਆ, ਕਿਉਂਕਿ 0.66 ਅੰਪੇਅਰ ਦਾ ਜੀ, ਅਤੇ ਆਮ 0.20-0.15 ਅੰਪੇਅਰ ਦੇ ਹੀ ਹੁੰਦੇ ਆ ਫੈਨ। ਅਤੇ ਇਹ ਜਿਹੜੇ ਫੈਨ ਆਪਣੇ ਜਿਹੜੇ ਆਉਂਦੇ ਆ, ਇਹ ਬਾਲ ਬੈਰਿੰਗ ਵਾਲੇ ਫੈਨ ਆ, ਜਿਹੜੇ ਬਹੁਤ ਹੈਵੀ ਫੈਨ ਸੀਗਾ ਇਹਦੇ ਫਾਰ ਟੁੱਟ ਗਏ ਸੀਗੇ, ਆਹ ਇਹਦੇ ਵਿੱਚ ਕੋਈ ਚੀਜ਼ ਲੱਗ ਗਈ ਅਤੇ ਇਹ ਫਾਰ ਟੁੱਟ ਗਏ। ਤਾਂ ਮੈਂ ਕੀ ਕੀਤਾ, ਇਹਦੇ ਵਾਲੇ ਫਾਰ ਐਂਟਲ ਦਾ ਇਹ ਪੱਖਾ ਆਉਂਦਾ ਜਿਹੜਾ ਸੀ ਪੀ ਯੂ ਦੇ ਉੱਪਰ ਲੱਗਾ ਹੁੰਦਾ ਇਸ ਤਰ੍ਹਾਂ ਕਰਕੇ, ਇਹ ਏ ਐਮ ਡੀ ਦਾ ਵਾ, ਰਾਈਜ਼ਨ ਦਾ ਪੱਖਾ ਵਾ, ਅਤੇ ਇਹ ਜਿਹੜਾ ਓਰੀਜਨਲ ਐਂਟਲ ਦੇ ਲੱਗਿਆ ਆਉਂਦਾ ਉਹ ਆ। ਅਤੇ ਮੋਟਰ ਤਾਂ ਇਹਦੀ ਵੀ ਬਹੁਤ ਵਧੀਆ ਹੁੰਦੀ, ਪਰ ਇਹਦੀ ਮੋਟਰ ਖਰਾਬ ਹੋਈ ਵੀ ਸੀਗੀ। ਇਹਨੂੰ ਮੈਂ ਵਿੱਚੋਂ ਕੱਢ ਕੇ, ਇਹਦੇ ਵਿੱਚੋਂ ਮੋਟਰ ਆਹ ਨਿਕਲੀ ਆ, ਜਦੋਂ ਇਹਨੂੰ ਇੱਥੋਂ ਕੱਢਿਆ ਇਸ ਤਰ੍ਹਾਂ ਕਰਕੇ, ਤਾਂ ਇਹਦੇ ਵਿੱਚ ਬੈਰਿੰਗ ਨਹੀਂ ਸੀਗੇ, ਇਹਦੇ ਵਿੱਚ ਬੋਸ਼ ਲੱਗਿਆ ਹੋਇਆ ਸੀਗਾ। ਬੋਸ਼ ਵੀ ਇਹਦਾ ਬਹੁਤ ਵਧੀਆ ਬੋਸ਼ ਸੀਗਾ ਵੈਸੇ, ਆਹ ਵਾਲਾ ਬੋਸ਼, ਇਹ ਬੋਸ਼ ਇਹਦੇ ਵਿੱਚ ਲੱਗਿਆ ਹੋਇਆ ਸੀਗਾ ਮੋਟਰ ਦੇ। ਜਦੋਂ ਇਹਨੂੰ ਇਸ ਤਰ੍ਹਾਂ ਕਰਕੇ ਕੱਢਿਆ, ਪਹਿਲਾਂ ਤਾਂ ਆਹ ਵਾਲਾ ਪ੍ਰੋਪੈਲਰ ਬਾਹਰ ਆ ਗਿਆ, ਜਿਹੜਾ ਪ੍ਰੋਪੈਲਰ ਇਹਦੇ ਵਿੱਚ ਲੱਗਿਆ, ਇਹਨੂੰ ਮੈਂ ਜਦੋਂ ਖਿੱਚਿਆ ਉੱਪਰੋਂ, ਅਤੇ ਆਹ ਪ੍ਰੋਪੈਲਰ ਬਾਹਰ ਆ ਗਿਆ। ਪ੍ਰੋਪੈਲਰ ਨੂੰ ਬਾਹਰ ਕੱਢ ਕੇ ਇਹਦੇ ਪਿੱਛੇ ਲੋਕ ਵਗੈਰਾ ਕੋਈ ਨਹੀਂ ਹੁੰਦਾ ਗਾ, ਅਤੇ ਐਂਟਲ ਦੇ ਫੈਨ ਦੇ ਪਿੱਛੇ ਲੋਕ ਨਹੀਂ ਹੁੰਦਾ ਗਾ, ਪ੍ਰੋਪੈਲਰ ਵੈਸੇ ਹੀ ਬਾਹਰ ਆ ਜਾਂਦਾ ਵਾ। ਅਤੇ ਇਹਦੇ ਵਿੱਚ ਬੋਸ਼ ਹੁੰਦਾ, ਬਹੁਤ ਵਧੀਆ ਬੋਸ਼ ਹੁੰਦਾ, ਇਹ ਖਰਾਬ ਨਹੀਂ ਹੁੰਦਾ ਛੇਤੀ, ਦੇਖੋ ਦੇਖ ਸਕਦੇ ਹਾਂ। ਅਤੇ ਆਹ ਸਪੰਜ ਇਹਦੇ ਉੱਤੇ ਲੱਗੀ ਹੋਈ ਆ ਕੂਲੈਂਟ ਆਪਾਂ ਲੁਬਰੀਕੈਂਟ ਵਾਸਤੇ, ਵੀ ਇਹਨੂੰ ਤੇਲ ਵਗੈਰਾ ਇਹਦੇ ਵਿੱਚੋਂ ਜਿਹੜਾ ਓਇਲ ਆ ਉਹ ਮਿਲਦਾ ਰਹਿੰਦਾ ਵਾ ਥੋੜ੍ਹਾ ਥੋੜ੍ਹਾ ਗਰਮ ਹੋ ਕੇ। ਅਤੇ ਇਸ ਤਰ੍ਹਾਂ ਕਰਕੇ ਇਹਦੇ ਵਿੱਚ ਬੋਸ਼ ਲੱਗਿਆ ਹੋਇਆ ਸੀਗਾ, ਅਤੇ ਇਹਦੇ ਵਿੱਚ ਲੱਗੇ ਹੋਏ ਸੀਗੇ ਬਾਲ ਬੈਰਿੰਗ। ਮੈਂ ਇਹਨੂੰ ਖੋਲ੍ਹ ਕੇ ਜਦੋਂ ਇਹਦੇ ਇੱਧਰਲੇ ਪਾਸੇ ਲੋਕ ਲੱਗਿਆ ਹੋਇਆ ਸੀਗਾ, ਜਿਹੜਾ ਆਹ ਪ੍ਰੋਪੈਲਰ ਆ ਇਹਦੇ ਲੋਕ ਲੱਗਿਆ ਹੁੰਦਾ ਇਸ ਤਰ੍ਹਾਂ ਕਰਕੇ, ਹਾਂ ਹਲੇ ਜਿਹੜੀ ਆ ਕੰਗਣੀ ਜੀ ਬਣੀ ਆ ਨਾ, ਇੱਥੇ ਲੋਕ ਲੱਗਿਆ ਹੋਇਆ ਸੀਗਾ। ਇਹ ਪੰਨੇ ਨੂੰ ਪੱਟ ਕੇ ਲੋਕ ਖੋਲ੍ਹ ਕੇ ਇਹਨੂੰ ਮੈਂ ਕੱਢ ਲਿਆ ਬਾਹਰ, ਅਤੇ ਇਹਦੇ ਵਿੱਚ ਬਾਲ ਬੈਰਿੰਗ ਸੀਗੇ, ਦੋ ਬਾਲ ਬੈਰਿੰਗ ਸੀਗੇ। ਉਹ ਸਾਈਜ਼ ਸੀਗਾ ਉਹਨਾਂ ਦਾ ਆਹ ਵਾਲਾ ਹੀ ਸਾਈਜ਼ ਸੀਗਾ, ਅਤੇ ਜਣੀ ਦੀ ਇਹ ਪੱਖਾ, ਤਾਂ ਹੀ ਫਿਰ ਮੈਂ ਕੱਢ ਕੇ ਇਹ ਪੱਖਾ ਫਿੱਟ ਹੋ ਗਿਆ, ਕਿਉਂਕਿ ਸਾਈਜ਼ ਉਹਦਾ ਅੰਦਰੋਂ ਵੀ ਆਹੀ ਸੀ, ਬਾਹਰੋਂ ਵੀ ਬੈਰਿੰਗਾਂ ਦਾ ਆਹੀ ਸਾਈਜ਼ ਸੀਗਾ, ਅਤੇ ਬੈਰਿੰਗ ਮੈਂ ਇਹਦੇ ਉਵੇਂ ਲੱਗੇ ਰਹਿਣ, ਅਤੇ ਬਹੁਤ ਵਧੀਆ ਬੈਰਿੰਗ ਆ ਉਹ ਪੱਖਾ, ਆਵਾਜ਼ ਨਹੀਂ ਕਰਦਾ ਉਹਦੇ ਨਾਲ, ਮੈਂ ਚਲਾ ਕੇ ਵੀ ਦਿਖਾਉਣਾ ਤੁਹਾਨੂੰ ਪੱਖਾ, ਹਵਾਲੀ ਤਾਂ ਆਵਾਜ਼ ਕਰਨੀ ਕਰਨੀ, ਕਿਉਂਕਿ ਬਹੁਤ ਹਾਈ ਸਪੀਡ ਫੈਨ ਆ ਇਹ, ਇੱਦੋਂ ਅੱਧੇ ਅੱਧੇ ਚੌੜੇ ਦੋ ਬੈਰਿੰਗ ਸੀਗੇ, ਇੱਕ ਉੱਧਰ ਇੱਕ ਉੱਧਰ, ਇਹ ਬਹੁਤ ਵਧੀਆ ਫੈਨ ਆ ਇਹ, ਖਰਾਬ ਨਹੀਂ ਹੁੰਦਾ ਛੇਤੀ ਕਿਤੇ। ਅਤੇ ਜਾਣੀ ਕਿ ਨੋਰਮਲ ਜਿਹੜੇ ਫੈਨ ਹੁੰਦੇ ਉਹਨਾਂ ਦੀ ਰਿਪੇਅਰ ਕਰਨ ਦੀ ਲੋੜ ਇੰਨੀ ਖਾਸ ਹੁੰਦੀ ਨਹੀਂ, ਕਿਉਂਕਿ ਇਹਦੇ ਵਿੱਚ ਬੋਸ਼ ਵਗੈਰਾ ਵੀ ਮਾੜੇ ਹੁੰਦੇ ਆ, ਜਿਵੇਂ ਆਹ ਲੱਗਿਆ ਹੋਇਆ ਵਾ, ਇਹ ਨੋਰਮਲ ਫੈਨ ਆ, 0.20 ਅੰਪੇਅਰ ਦਾ, 0.20 ਅੰਪੇਅਰ ਦਾ ਵਾ, ਕਿੱਥੇ 0.20 ਕਿੱਥੇ 60। ਅਤੇ ਇਸ ਤਰ੍ਹਾਂ ਕਰਕੇ ਇਹ ਮੈਂ ਤਾਂ ਰਿਪੇਅਰ ਕੀਤਾ ਵਾ, ਇਹਦੇ ਮੈਂ ਹੁਣ ਫਾਰ ਲਾ ਦਿੱਤੇ ਆ, ਇਹ ਐਂਟਲ ਵਾਲੇ ਫਾਰ ਲੱਗੇ ਆ ਇਹਦੇ ਹੁਣ, ਅਤੇ ਮੁੜ ਕੇ ਇਹਨੂੰ ਇਹਦੇ ਵਿੱਚ ਇੰਸਟਾਲ ਕਰਕੇ ਮੈਂ ਆਹ ਵਾਲਾ ਪ੍ਰੋਪੈਲਰ, ਤਾਂ ਇੱਧਰਲੇ ਪਾਸੇ ਇਹਦੇ ਵਿੱਚ ਲੋਕ ਨਹੀਂ ਹੁੰਦਾ ਗਾ ਐਂਟਲ ਦੇ ਫੈਨ ਦੇ, ਜਿਹੜਾ ਆਹ ਹੁੰਦਾ ਵਾ ਇਹਦਾ ਸੈਂਟਰ, ਆਹ ਜਿਹੜਾ ਹੁੰਦਾ ਆਪਣਾ ਸ਼ਾਫਟ ਹੁੰਦੀ ਹੈ ਇਹਦੀ,
ਇਹ ਸ਼ਾਫਟ ਦੇ ਉੱਤੇ ਨਾ ਲੋਕ ਲਾਉਣ ਵਾਸਤੇ ਕੋਈ ਨਹੀਂ ਹੁੰਦਾ ਗਾ, ਕਿਉਂਕਿ ਜਦੋਂ ਮੈਂ ਇੱਧਰੋਂ ਇੰਸਟਾਲ ਕੀਤਾ ਇਹਨੂੰ ਫੈਨ ਨੂੰ, ਤਾਂ ਇੱਧਰ ਇਹਦੇ ਉੱਤੇ ਲੋਕ ਨਹੀਂ ਸੀਗਾ ਕੋਈ ਵੀ, ਤਾਂ ਮੈਂ ਇਹਦੇ ਉੱਤੇ ਥੋੜ੍ਹਾ ਜਿਹਾ ਨਾ ਫੈਵੀਕੋਲ ਲਾ ਦਿੱਤਾ, ਉਹ ਲੋਕ ਸੀਲ ਹੋ ਗਿਆ ਉੱਥੇ ਫੈਨ। ਅਤੇ ਵੈਸੇ ਵੀ ਇਹ ਮੈਗਨੇਟ ਹੁੰਦਾ ਇਹਦੇ ਵਿੱਚ, ਅਤੇ ਇਹ ਪਾਸੇ ਜਾਂਦਾ ਨਹੀਂ ਗਾ, ਇਹਦੇ ਵਿੱਚ ਹੀ ਚੱਲਦਾ ਵਾ। ਇਹਦਾ ਸਾਈਜ਼ ਵੀ ਥੋੜ੍ਹਾ ਜਿਹਾ ਓਵਰ ਸੀਗਾ ਇਹ ਸਾਈਡਾਂ 'ਤੇ ਲੱਗਦਾ ਸੀਗਾ, ਅਤੇ ਇਹਨੂੰ ਮੈਂ ਥੋੜ੍ਹਾ ਜਿਹਾ ਸਾਈਡਾਂ ਤੋਂ ਉਹ ਗ੍ਰੈਂਡ ਕੀਤਾ ਵਾ ਫੈਨ ਨੂੰ, ਤਾਂ ਹੁਣ ਵਧੀਆ ਇਹ ਚੱਲ ਪਿਆ ਵਾ। ਅਤੇ ਇਸ ਤਰ੍ਹਾਂ ਕਰਕੇ ਫੈਨ ਦੀ ਤੁਸੀਂ ਇਹ ਆਪਣੀ ਪਛਾਣ ਵੀ ਕਰ ਸਕਦੇ ਹਾਂ ਵੀ ਜਿਹੜਾ ਵਧੀਆ ਫੈਨ ਹੋਊਗਾ, ਜਦੋਂ ਇਸ ਤਰ੍ਹਾਂ ਕਰਕੇ ਉਹਨੂੰ ਘੁਮਾਓਗੇ ਨਾ, ਇਸ ਤਰ੍ਹਾਂ ਕਰਕੇ ਟੱਸ ਜੀ ਅੜੂਗੀ ਉਹਦੀ, ਇਸ ਤਰ੍ਹਾਂ ਕਰਕੇ ਆ ਵੀ ਆਵੇ, ਜਿਵੇਂ ਕਰਕੇ ਇੰਜਨ ਹੁੰਦਾ ਨਾ, ਜਿਵੇਂ ਇੰਜਨ ਖੜਦਾ ਵਾ, ਇਸ ਤਰ੍ਹਾਂ ਕਰਕੇ ਖੜੂਗਾ ਜਿਹੜਾ ਵਧੀਆ ਵਾਲਾ ਫੈਨ। ਜੇ ਜਿਹੜੇ ਸਸਤੇ ਵਾਲੇ ਫੈਨ ਹੁੰਦੇ ਆ, ਜਿਹਨੇ ਆਮ ਕੰਪਿਊਟਰਾਂ ਵਿੱਚ ਲੱਗੇ ਹੁੰਦੇ ਆ, ਉਹਦੀ ਕੋਈ ਖਾਸ ਰਿਪੇਅਰ ਕੀਤੇ ਦਾ ਫਾਇਦਾ ਨਹੀਂ ਗਾ, ਅਤੇ ਕਰ ਤਾਂ ਸਕਦੇ ਉਹਦੀ ਵੀ, ਇਹ ਆਹ ਪੰਨਾ ਪੱਟ ਕੇ ਤੁਸੀਂ ਇਹਦੇ ਵਿੱਚ ਲੁਬਰੀਕੈਂਟ ਦੇ ਸਕਦੇ ਇਹਨੂੰ, ਮਸ਼ੀਨ ਵਾਲਾ ਤੇਲ ਹੁੰਦਾ ਜਿਵੇਂ, ਉਸ ਤਰ੍ਹਾਂ ਦਾ ਤੇਲ ਦੇ ਸਕਦੇ ਹਾਂ ਬੋਸ਼ ਨੂੰ, ਅਤੇ ਉਹ ਵਾਸ਼ ਕਰਨ ਨੂੰ ਹਟ ਜੂਗਾ। ਅਤੇ ਵੈਸੇ ਤੁਸੀਂ ਫੈਨ ਵਗੈਰਾ ਕੱਢ ਕੇ ਇੱਕ ਦੂਜੇ ਦੇ ਵੀ ਪਾ ਸਕਦੇ ਹਾਂ ਫੈਨ ਦੇ, ਅਤੇ ਜੇ ਮੋਟਰ ਖਰਾਬਗੀ ਤਾਂ ਪੱਖਾ ਦੂਜੇ ਦਾ ਕੱਢ ਕੇ ਹੈ ਨਾ, ਇਸ ਤਰ੍ਹਾਂ ਕਰ ਸਕਦੇ ਹਾਂ। ਤਾਂ ਇਹ ਹੁਣ ਤੁਹਾਨੂੰ ਮੈਂ ਚਲਾ ਕੇ ਦਿਖਾਉਂਦਾ ਹਾਂ, ਸਪੀਡ ਹੈ ਜੀ। ਅਤੇ ਇਹਨੂੰ ਤੁਸੀਂ ਲਾਉਣਾ ਕਿੱਥੇ ਹੈ ਵੀ, ਕੈਬਨਿਟ ਤੋਂ ਜਿਹੜੀ ਬਾਹਰ ਹਵਾ ਕੱਢਣੀ ਉੱਥੇ ਲਾ ਸਕਦੇ ਇਹਨੂੰ ਤੁਸੀਂ, ਅਤੇ ਜਾਣੀ ਕਿ ਆਵਾਜ਼ ਤਾਂ ਇਹਦੀ ਕੁਛ ਜ਼ਿਆਦਾ ਹੁੰਦੀ ਆ ਆਮ ਨੋਰਮਲ ਫੈਨ ਨਾਲੋਂ ਜ਼ਿਆਦਾ ਹੁੰਦੀ ਆ। ਆਹ ਸਾਈਲੈਂਟ ਫੈਨ ਆ ਸਾਰੇ, ਆਹ ਵੀ ਸਾਈਲੈਂਟ ਆ, ਫਾਇਰ ਕਰਦੀ ਕੱਢਦੇ ਵੀ ਸਾਈਲੈਂਟ ਆ, ਰਾਈ ਜਾਂਦਾ ਵੀ ਸਾਈਲੈਂਟ ਆ, ਵੀ ਸਾਈਲੈਂਟ ਆ, ਪਰ ਇਹ ਥੋੜ੍ਹਾ ਜਿਹਾ ਆਵਾਜ਼ ਕਰਦਾ ਵਾ ਕਿਉਂਕਿ ਇਹਦੀ ਸਪੀਡ ਜ਼ਿਆਦਾ ਹੁੰਦੀ ਆ, ਅਤੇ ਇਹ ਇੰਜੈਕਸ਼ਨ ਵਾਸਤੇ ਵਰਤਿਆ ਜਾਂਦਾ ਵੀ ਜ਼ਿਆਦਾ ਹਵਾ ਬਾਹਰ ਕੱਢਣ ਵਾਸਤੇ, ਜਿਵੇਂ ਤੁਹਾਨੂੰ ਜ਼ਿਆਦਾ ਕੂਲਿੰਗ ਦੀ ਲੋੜ ਆ ਗਰਮੀਆਂ 'ਚ, ਤਾਂ ਉੱਥੇ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹਾਂ। ਚਲੋ ਠੀਕ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਉ ਅਤੇ ਸ਼ੇਅਰ ਕਰ ਦਿਉ।